अजनाला जिहड़ा सी पंथ का मसला नहीं, ये मैं गल क्लीयर करदा, पंथक मसला नहीं कोई, वह बीबी का कोई झगड़ा ही, जिहड़े बंदे उच हैगे उन्होंने पता वा भी की झगड़ा है, तो उन्होंने पंथक मसला बना के पेश किया कि पंथ का मसला नहीं है। जदों माता जी की भुख हड़ताल झूठी चलती पई ही अमृतसर, उत्थे वह छुट्टी लैके सरां दे विच सारी गल नूं ऑर्गेनाइज़ कर रहा है बैठा। अमृतपाल आ वह भाजपा का जवाई नहीं आ, वह प्यादा वा, तोते वांगू काम कर रहा जो कही जाते हैं। पहली गल भुख हड़ताल झूठी ही, अमृतपाल सिंह ने भुख हड़ताल नहीं रखी, ना ही ये माता जी ने भुख हड़ताल रखी। तो माता जी की सेहत तुम वेख सकते हो, जिहड़ा बंदा महीना एक रोटी ना खावे उहदी सेहत अगे नालों चंगी ही अगे नालों माड़ी ही, तुसीं उह वेरवा दस सकते हो, वेख सकते हो भी वह गल झूठ है कि सच है। जिहड़े जाणदे उहदे भरा नूं, उहनां पता भी उहदा भरा सिगरट कोई नशा शराब चिट्टा वह शरेआम चलदा, ये ट्रोल करके धमका के बंदे मरा के चुप नहीं करा सकते। ये भी मेरी गल झूठी है सारिया चो, मैनू जरूर दसो, मैनू घेरो कि मैनू पुछो भी तू आ गल झूठी की यदा की तेरे को तथ्य है। वाहेगुरू जी का खालसा वाहेगुरू जी की फतेह। असी लंबे समय तो अमृतपाल सिंह का विरोध करते आने, सो इस करके मैं गलबात कर लगा कि जिन्ना भी साढ़ा अज तक विरोध आ, इतराज आ, साढ़े सवाल आ, साढ़े अं की कहना चाहते हैं वो कट्ठे मैं इतने गलबात राही पेश करना चाहना। सो पहला जिहड़ा हुण साडा इतराज आ बहुत वड्डा ते जरूरी, वह हैगा कि अमृतपाल सिंह ते अमृतपाल सिंह दी टीम ये खालिस्तान तो प्रॉपर भज गए। इन्हां नीआं जिन्नीआं वी इन्हां दीआं वीडियो आईआं इन्हां दे माता पिता दीआं, इन्हां ने खालिस्तान लफज तो मूँह मोड़िया, तो उहदी थां ते इन्हां ने बार बार महाराजा रणजीत सिंह दा राज लिआउणा, ते उह राज जिहड़ा भारत दे अंदर रहि के वध अधिकारां दा जिहड़ा लफज़ आ इन्हां ने शरेआम वरत्या। सो सिखां नूं इह बेनती आ कि जदों घट्टो घट साडे दरबार साहिब ते जदों हमला हो गया उस तो बाद वध अधिकारां दी जिहड़ी गल आ सानूं जचदी नहीं। सो इन्हां दे इहनां दे पिता जी ने बहुत वारी इह लफज़ वरत्या कि असीं वध अधिकारां दी गल करना चाहुंदे आ ते भारत दे अंदर ही कोई अड नहीं, सो जिहड़ा खालसा राज चाहुंदे आ। जिहड़ी पिछे दी चिट्ठी आई आ अमृतपाल दी जेल विच्चों, अमृतपाल दी कह के उहदे विच वी लिखिआ सी खालसा राज, क्योंकि खालिस्तान लफ्ज़ नहीं है वरतदे पए। सो प्रॉपर तरीके नाल इह भारती जिहड़े आ बण गए, इस करके साडा पूरा वड्डा इतराज आ। सो वध अधिकारां दा जिहड़ा लफ्ज़ आ उह साडा लफ्ज़ नहीं। सो साडा जिहड़ा हुण इक होर इतराज कीता सी पिछे जे लंबा, उह इह कि 7 जून वाले दिन माता जी ने दिबड़ूगढ़ जा के जश्न मनाए आ, भारतीय फौज नूं ते भारतीय पुलिस नूं मठियाई वंडी आ, उहदी वीडियो भी हैगी आ, उहदियां फोटोआं भी जिहड़ियां वा उह गूगल ते पईआं। पर हैरानी की गल ये आ कि विरोध करन वालेयां दा विरोध होना शुरू हो जांदा, यह नहीं वेख्या जा रहा भी आ किन्नियां जिहड़ियां वा गंभीर गल्लां वा भी सिख जश्न मना सकते हो, भी भारतीय फौज जां भारतीय पुलिस नूं मठाई आपां वंड सकते हैं। सो इहो जिहा कुछ गल्लां, सो जिहड़ियां गल्लां वा वह कोई शक दे आधार ते नहीं मैं करूँगा, वह सारियां गल्लां दा जिहड़ा साडे कोल सबूत आ ते सारियां गल्लां दे साडे कोल तथ दे आधार ते गल करांगे। अगली गल हैगी जी जिहड़े इन्हां दे भाजपा दे नाल संबंध, पहलों सानू ये दसण कि भाजपा दे जिहड़ा अमित शाह वा, अमित शाह दे घर की करन गए ये, असीं ये हजम कर सकते हैं गल कि जिहनूं तुसीं कौम दा लीडर कह रहे हो उहदे पिता जी अमृतपाल वास्ते भाजपा दे घर जा रहे आ ते भारती मीडिया कह रहा मंगण आए आ, की मंगण गए तुसीं दसो। फिर तुसीं बार बार हरमीत सिंह कालका दे नाल तुहाडीआं किन्नीआं तस्वीरां ते किन्नीआं मुलाकातां हो गईआं, कोई भी गल झूठ नहीं, तुसीं गूगल ते जा के तुसीं फोटोआं वेख सकदे हो भी गल कितें झूठ नहीं। इह गल दा जवाब देण कि हरमीत सिंह कालका नाल तुहाडा की संबंध आ भाजपा वाले नाल, ते राजदेव सिंह जिहड़ा RSS दा सैकंड प्रेजिडेंट दूजा मुखी रहा, रुलदा सिंह दा उह वारिस आ, अमृतपाल ने उन्हूं अपना बुलारा थापिया ही, बुलारा के उहदी आवाज़ आ स्पोक्सपर्सन, किसी भी अथॉरिटी नाल गल करन वास्ते उह अथॉरिटी नाल भी गल करूगा, वह कोरसपोंडेंट भी उहदा चिट्ठी पत्र लै के आना लै के जाना सुना लै के आना सुना लै के जाना, वह कोरसपोंडेंट भी उहदे लई उहने स्टेजां ते प्रचार भी कीता, ते उहदा उह वकील भी आ, ते RSS दा दूजा मुखी आ, ते सिखां ने रुलदा सिंह नूं सोधा लाया। ये संगत को साडा सवाल आ भी ये दसो भी ये गल हजम हो सकती है। फिर जिहड़ा जतिंदर सिंह भंगू आ उहदे नाल इन्हां दे की संबंध आ, जतिंदर सिंह भंगू मंडी बोर्ड दे चीफ इंजीनियर आ मंडी बोर्ड दा,
ਫਾਜ਼ਿਲਕਾ ਤੋਂ, ਉਹ ਸਾਰੀ ਕੰਪੇਨ ਦੇ ਮਗਰ ਉਹ ਬੈਠਾ ਜਿਹੜੀ ਖਡੂਰ ਸਾਹਿਬ ਚੱਲੀ ਆ ਕੈਨੇਡਾ ਅਮੈਰੀਕਾ, ਉਹ ਲੋਕਾਂ ਨਾਲ ਮੀਟਿੰਗਾਂ ਕਰਦਾ ਰੋਜ਼ਾਨਾ। ਸਾਨੂੰ ਇਹ ਗੱਲ ਦਾ ਪਤਾ, ਰੋਜ਼ਾਨਾ ਉਹ ਅੰਮ੍ਰਿਤਪਾਲ ਸਿੰਘ ਨਾਲ ਜੇਲ੍ਹ 'ਚ ਗੱਲ ਕਰਦਾ, ਜਤਿੰਦਰ ਸਿੰਘ ਭੰਗੂ। ਜਦੋਂ ਮਾਤਾ ਜੀ ਦੀ ਭੁੱਖ ਹੜਤਾਲ ਝੂਠੀ ਚੱਲਦੀ ਪਈ ਸੀ ਅੰਮ੍ਰਿਤਸਰ, ਉੱਥੇ ਉਹ ਛੁੱਟੀ ਲੈ ਕੇ ਸਰਾਂ ਦੇ ਵਿੱਚ ਸਾਰੀ ਗੱਲ ਨੂੰ ਔਰਗਨਾਈਜ਼ ਕਰ ਰਿਹਾ ਸੀ ਬੈਠਾ। ਜਿਹੜੇ ਬੰਦੇ ਉੱਥੇ ਹੈਗੇ ਸੀ ਉਹਨਾਂ ਨੂੰ ਪਤਾ ਸੀ ਇਹਨੂੰ ਚੀਫ ਕਹਿੰਦੇ ਆ, ਅਤੇ ਜਤਿੰਦਰ ਸਿੰਘ ਭੰਗੂ ਨਾਲ ਇਹਨਾਂ ਦਾ ਕੀ ਸੰਬੰਧ ਆ, ਅਤੇ ਜਤਿੰਦਰ ਸਿੰਘ ਭੰਗੂ ਦਿਨ ਰਾਤ ਇਹਦੇ ਵਾਸਤੇ ਕਿਉਂ ਇੱਕ ਕਰਦਾ ਪਿਆ ਵਾ। ਫਿਰ ਉਹ ਆਪਣੀ ਜੋਬ ਵੀ ਛੱਡਦਾ, ਏ ਕਲਾਸ ਆਫਿਸਰ ਆ ਪਹਿਲੀ ਗੱਲ, ਉੱਥੇ ਇਨਕੁਆਇਰੀ ਨਹੀਂ ਹੁੰਦੀ। ਉਹ ਲੋਕਾਂ ਨੂੰ ਵੀ ਮਿਲਦਾ, ਪਰਿਵਾਰ ਨੂੰ ਵੀ ਮਿਲਦਾ, ਅਤੇ ਜੇਲ੍ਹ ਵਿੱਚ ਵੀ ਜਿਹੜਾ ਵਾ ਰੋਜ਼ਾਨਾ ਕਾਲ ਕਰਦਾ ਉਹਨੂੰ ਅੰਮ੍ਰਿਤਪਾਲ ਸਿੰਘ ਨੂੰ। ਫਿਰ ਜਿਹੜਾ ਭਾਜਪਾ ਦੇ ਅਖਬਾਰ ਆ ਅਤੇ ਭਾਜਪਾ ਦੇ ਚੈਨਲ ਆ, ਉਹਨਾਂ ਦਿਨ ਰਾਤ ਹੀ ਇੱਕ ਕੀਤਾ ਵੋਟਾਂ ਦੇ ਵਿੱਚ ਅਤੇ ਵੋਟਾਂ ਤੋਂ ਪਹਿਲਾਂ। ਪਹਿਲਾਂ ਵੀ ਬੜੇ ਚੈਨਲਾਂ ਦੇ ਨਾਂ ਲਏ ਕਿ ਜ਼ੀ ਹਰਿਆਣਾ, ਪੰਜਾਬ, ਹਿਮਾਚਲ ਜਿਹੜਾ ਵਾ ਉਹਦਾ ਮੁਖੀ ਸੁਭਾਸ਼ ਚੰਦਰਾ ਵਾ, RSS ਦਾ ਉਹ ਮੈਂਬਰ ਹੀ, ਮੈਂਬਰ ਪਾਰਲੀਮੈਂਟ ਹੀ, ਪਾਰਲੀਮੈਂਟ ਦੇ ਵਿੱਚ ਭਾਰਤ ਵਿੱਚ। ਸੋ ਉਹ 9-10 ਲੱਖ ਸਬਸਕ੍ਰਾਈਬਰ ਉਹਦੇ ਇਕੱਲੇ ਫੇਸਬੁੱਕ 'ਤੇ ਹੀ ਆ, ਅਤੇ ਉਹ ਇਹਦੇ ਆਸੇ ਦਿਨ ਰਾਤ ਇੱਕ ਕਰੀ ਜਾਂਦਾ ਹੈ। ਹੋਰ ਵੀ ਜਿਹੜੇ ਆ ਭਾਜਪਾ ਦੇ ਅਖਬਾਰ ਆ, ਜਗ ਬਾਣੀ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਲਿਖ ਕੇ ਇਹਦੀ ਫੋਟੋ ਲਾ ਕੇ ਉਹ ਖਬਰਾਂ ਛਾਪ ਰਹੀ ਆ, ਜਗ ਬਾਣੀ, ਪੰਜਾਬ ਕੇਸਰੀ। ਵੱਡੇ ਵੱਡੇ ਐਡੀਟਰ ਜਿਹੜੇ ਆ ਉਹਨਾਂ ਵਾਸਤੇ ਭਾਜਪਾ ਦੇ ਇਹ ਕੰਮ ਕਰਦੇ ਪਏ ਸੀ, ਉਹ ਕਿਉਂ। ਫਿਰ ਇਲੈਕਸ਼ਨ ਕਮਿਸ਼ਨ ਇਹਨਾਂ 'ਤੇ ਜੀ ਬਹੁਤ ਗੱਲਾਂ ਤੋਂ ਬੜਾ ਮਿਹਰਬਾਨ ਆ। ਇਲੈਕਸ਼ਨ ਕਮਿਸ਼ਨ ਦੇ ਵਿੱਚ ਜਦੋਂ ਉਹਨਾਂ ਵੋਟਾਂ ਤੋਂ ਪਹਿਲਾਂ 1,000 ਰੁਪਈਆ ਲਿਖਾਇਆ ਵੀ ਸਾਡੀ ਜਾਇਦਾਦ ਸਾਡੇ ਕੋਲ 1,000 ਰੁਪਈਆ ਵਾ, ਪਹਿਲੀ ਤਾਂ ਹਾਸੋਹੀਣੀ ਹੈਰਾਨਗੀ ਦੀ ਗੱਲ ਆ। ਫਿਰ ਉਹਨਾਂ 'ਤੇ ਕੋਈ ਇਨਕੁਆਇਰੀ ਨਹੀਂ ਹੋਈ, ਜੋ ਇਲੈਕਸ਼ਨ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੇ ਅੱਖਾਂ ਮੀਟ ਕੇ ਉਹ ਕਾਗਜ਼ ਐਕਸੈਪਟ ਕਰ ਲਏ, ਜਿਨ੍ਹਾਂ ਨੇ ਕਾਗਜ਼ ਵੇਖੇ ਉਹਨਾਂ ਨੂੰ ਪਤਾ ਕਾਗਜ਼ਾਂ 'ਚ ਵੀ ਕੀ ਗੜਬੜ ਹੈ। ਅਤੇ ਅੰਮ੍ਰਿਤਸਰ ਦਾ DC ਜਿਹੜਾ ਵਾ ਘਣਸ਼ਾਮ ਥੋੜੀ, ਉਹਨੇ ਹੁਣ ਸ਼ਰਤ ਰੱਖਤੀ ਵੀ ਇੱਕ ਬੰਦਾ ਇੱਕ ਹੀ ਵੋਟ ਬਣਾ ਸਕਦਾ, ਯਾਨੀ ਕਿ ਉਹ ਆਪਣੇ ਰਿਸ਼ਤੇਦਾਰਾਂ ਦੀ, ਪਰਿਵਾਰ ਦੀ, ਆਂਢ ਗੁਆਂਢ ਦੀ, ਯਾਰਾਂ ਮਿੱਤਰਾਂ ਦੀ, ਕਿਸੇ ਦੀ ਵੋਟ ਨਹੀਂ ਬਣਾ ਸਕਦਾ। ਇਹਦੇ ਨਾਲ ਕੀ ਹੋਊਗਾ ਕਿ ਓਪੋਜੀਸ਼ਨ ਵਾਲੇ ਵੋਟ ਨਹੀਂ ਬਣਾਉਣ ਜਾਣਗੇ, ਅਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਵਾ ਧੜਾ ਧੜ ਥੋਕ 'ਤੇ ਬਣਨਗੀਆਂ। ਅਤੇ ਕਿੰਨੀ ਵਾਰ, ਪਹਿਲੀ ਵਾਰੀ ਹੋਇਆ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਕਿ ਜਿਹੜੀਆਂ ਤਰੀਕਾਂ ਵਾ ਵੋਟਾਂ ਬਣਾਉਣ ਦੀਆਂ ਉਹ 5ਵੀਂ 6ਵੀਂ ਵਾਰ ਵਧ ਗਈਆਂ। ਐਸਾ ਕਿਉਂ, ਸਾਡਾ ਸਵਾਲ ਆ। ਜੇ ਇੱਕ ਸਵਾਲ ਕੀਤਾ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ 'ਚ ਆ, ਉੱਥੇ ਨੈਸ਼ਨਲ ਸਿਕਿਉਰਿਟੀ ਐਕਟ NSA ਲੱਗਾ ਹੋਇਆ, ਅਤੇ ਨਾਲੇ ਤੁਸੀਂ ਕਹੀ ਜਾਂਦੇ ਉਹ ਸਰਕਾਰੀ ਆ, ਅਤੇ ਇਹ ਆਪਣੇ ਆਪ 'ਚ ਕੰਟਰਡਿਕਟ ਕਰ ਰਹੀਆਂ, ਵਿਰੋਧਾਭਾਸ ਗੱਲਾਂ ਲੱਗਦੀਆਂ। ਉਹਨਾਂ ਨੂੰ, ਸਿੱਖਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ RSS ਦੇ ਜਿਹੜੇ ਮੁੱਖ ਬੰਦੇ ਆ ਉਹ ਵੀ ਜੇਲ੍ਹਾਂ 'ਚ ਰਹਿ ਕੇ ਆਏ ਆ, ਉਹਨਾਂ ਦੇ ਵੀ ਬੜੇ ਕੇਸ ਚੱਲੇ ਆ, ਅਤੇ ਉਹ ਇਲੈਕਸ਼ਨ ਲੜੇ ਵੀ ਆ ਅਤੇ ਇਲੈਕਸ਼ਨ ਜਿੱਤੇ ਵੀ ਆ। ਸੋ ਇਹ ਕੋਈ ਪਹਿਲੀ ਵਾਰ ਗੱਲ ਨਹੀਂ ਹੈਗੀ ਕਿ BJP ਦੇ ਬੰਦੇ ਦੇ ਉੱਤੇ ਕੋਈ ਕੇਸ ਪੈ ਗਿਆ ਅਤੇ ਉਹ ਜੇਲ੍ਹ 'ਚ ਚਲ ਗਿਆ, ਇਹ ਕੋਈ ਪਹਿਲੀ ਗੱਲ ਨਹੀਂ ਆ। ਇਹ ਤੁਸੀਂ ਪੰਜਾਬ ਦੀ ਪੋਲੀਟਿਕਸ, ਹਿੰਦੁਸਤਾਨ ਦੀ ਪੋਲੀਟਿਕਸ 'ਚ ਆਮ ਆ। ਕਿੰਨੇ ਹਥਿਆਰੇ ਆ, ਕਿੰਨੇ ਕਤਲ ਕਰਨ ਵਾਲੇ ਬੰਦੇ ਆ ਜਿਹੜੇ ਇਲੈਕਸ਼ਨ ਲਗਾਤਾਰ ਜਿੱਤੇ ਆ ਅਤੇ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਆ। ਇਹ ਸਵਾਲ ਉੱਥੋਂ ਦੇ ਸੰਦਰਭ ਵਿੱਚ ਤਾਂ ਕੋਈ ਹੈਰਾਨੀਜਨਕ ਹੈ ਨਹੀਂਗਾ ਜਵਾਬ ਇਹਦਾ। ਅਤੇ ਦੂਜੀ ਗੱਲ ਇਹ, ਜਿਹੜਾ ਅੰਮ੍ਰਿਤਪਾਲ ਆ ਉਹ ਭਾਜਪਾ ਦਾ ਜਵਾਈ ਨਹੀਂ ਆ, ਉਹ ਪਿਆਦਾ ਵਾ, ਤੋਤੇ ਵਾਂਗੂ ਕੰਮ ਕਰ ਰਿਹਾ ਜੋ ਕਹੀ ਜਾਂਦੇ ਆ। ਸੋ ਮੈਂ ਇੱਥੇ ਗੱਲ ਸਾਬਤ ਕਰਨ ਆਇਆ, ਉਹਦੀਆਂ ਕੋਈ ਗਲਤੀਆਂ ਨਹੀਂ ਗਿਣਾਉਣ ਆਇਆ। ਮੈਂ ਕਹਿਣਾ ਚਾਹੁੰਦਾ ਵੀ ਉਹ ਭਾਜਪਾ ਦਾ ਪ੍ਰੋਪਰ ਬੰਦਾ ਅਤੇ ਭਾਜਪਾ ਦੀ ਉਹ ਬੋਲੀ ਬੋਲਦਾ, ਭਾਜਪਾ ਵਾਸਤੇ ਉਹ ਕੰਮ ਕਰਦਾ ਪਿਆ, ਉਹਦੀਆਂ ਮਿਸਾਲਾਂ ਮੈਂ ਪੇਸ਼ ਕਰਦਾ ਪਿਆ ਇੱਥੇ। ਫਿਰ ਜਿਹੜਾ ਦੂਜੀ ਗੱਲ ਇਹ ਹੈ ਕਿ ਉਹ ਭਾਜਪਾ ਦਾ ਕੋਈ ਪਾਰਟਨਰਸ਼ਿਪ 'ਚ ਨਹੀਂ ਹੈਗਾ ਕਿ ਉਹ ਬਰਾਬਰ ਉਹਨਾਂ ਦੀ ਪਾਰਟਨਰਸ਼ਿਪ 'ਚ ਆ। ਜਿਵੇਂ ਪਹਿਲਾਂ ਬਾਦਲ ਸੀ ਨਾ, ਬਾਦਲ ਉਹਨਾਂ ਨਾਲ RSS ਜਾਂ ਭਾਜਪਾ ਦੇ ਨਾਲ ਪਾਰਟਨਰਸ਼ਿਪ ਦੇ ਵਿੱਚ ਸੀ। ਉਹ ਪਾਰਟਨਰਸ਼ਿਪ 50-50 ਸੀ ਜਾਂ ਪਾਰਟਨਰਸ਼ਿਪ 60-40 ਸੀ, 70-30 ਸੀ, 90-10 ਸੀ ਜਾਂ ਕਿੰਨੀ ਰੇਸ਼ੋ ਸੀ ਸਾਨੂੰ ਨਹੀਂ ਪਤਾ, ਪਰ ਉਹ ਪਾਰਟਨਰਸ਼ਿਪ ਸੀ। ਜਿਹੜਾ ਦਾਦੂਵਾਲ ਆ ਉਹ ਪਾਰਟਨਰਸ਼ਿਪ 'ਚ ਨਹੀਂ ਹੈਗਾ, ਉਹ ਸਾਂਝ ਭਿਆਲੀ 'ਚ ਨਹੀਂ ਹੈਗਾ, ਉਹ ਉਹਨਾਂ ਦਾ ਕੰਮ ਆ ਵਾ। ਸੋ ਹਰਿਆਣਾ ਕਮੇਟੀ ਵੀ ਹੁਣ ਭਾਜਪਾ ਕੋਲ ਆ, ਦਿੱਲੀ ਪ੍ਰਬੰਧਕ ਕਮੇਟੀ ਵੀ, ਪਟਨਾ ਸਾਹਿਬ ਦਾ ਵੀ ਸਾਨੂੰ ਪਤਾ ਅਤੇ ਹਜ਼ੂਰ ਸਾਹਿਬ ਦਾ ਵੀ ਸਾਨੂੰ ਪਤਾ। ਹੁਣ ਰਹਿ ਗਿਆ ਪੰਜਾਬ ਦਾ ਮੁੱਖ ਮਸਲਾ, ਅਤੇ ਇੱਥੇ ਉਹ ਪਾਰਟਨਰਸ਼ਿਪ ਜਿਹੜੀ ਆ ਉਹ ਸਾਂਝ ਭਿਆਲੀ ਨਹੀਂ ਚਾਹੁੰਦੇ, ਉਹ ਦੋ ਭਿਆਈ ਵੱਲ ਨਹੀਂ ਚਾਹੁੰਦੇ। ਉਹ ਆਪਣੇ ਥੱਲੇ ਜਿੱਦਾਂ ਵੱਡੀ ਕੰਪਨੀ ਸੈਂਕੜੇ ਜਾਂ ਹਜ਼ਾਰਾਂ ਵਰਕਰ ਰੱਖ ਸਕਦੀ ਆ, ਇਹ ਵਰਕਰ ਚਾਹੁੰਦੇ ਆ, ਪੇਡ ਵਰਕਰ, ਅਤੇ ਇਹ ਇਹਨਾਂ ਦੇ ਵਰਕਰ ਹੋਣਗੇ ਜਿਹਨੂੰ ਪੋਸਟਰ ਬੋਆਏ ਕਹਿ ਸਕਦੇ ਹੋ। ਸੋ ਇਹ ਪਾਰਟਨਰਸ਼ਿਪ 'ਚ ਨਹੀਂ,
जिहड़े बंदे ये इतराज करते हैं कि पहलों भी यह वर्तारा चलता आर एस एस का जिहड़ा सिखां दे उत्ते, ये कड़ी नवी गल है, तुसीं इहदा इतराज क्यों करते हो? नवी गल ये आ कि भाजपा हुण पार्टनरशिप छड्ड के तो वह फुल फ्लैज जिहड़ा वा वह छोड़ना चाहुंदी आ, उहदे वास्ते अमृतपाल सिंह उन्हां वास्ते एक मोहरा वा, उन्हां वास्ते एक पोस्टर बॉय आ। सो जिहड़ी भाजपा की होर मेहरबानी वेखो कि जिहड़ी सौं खांदियां दी वीडियो आ वह अमृतपाल सिंह दी बार नहीं आई, किन्नी हैरानी की गल आ। वह भारतीय संविधान की सहु खांदा तो भारत नूं ते गल दा फायदा वा, वह मतलब पेश करके लोगों से मजाक बना सकती ही कि वेखो जी तुहाडा जिहड़ा तुसीं जिहनूं लीडर कहिंदे ही वह तो भारतीय संविधान की सहु खांदा पिया, क्योंकि उन्होंने पता ही था मजाक उड़ना, ये ट्रोल होगा, इस करके अजे तक वीडियो बाहर नहीं आई। जे कोई सोचता ना मेहरबान क्यों आख लो आताथी आ, तो जी गल गलत लगेगी वह दस जरूर दौ सा। फिर जेड़ा जसवीर सिंह रोडे ते जतिंदर सिंह पंगू राही ये पेश होया पुलिस दे अगे, जतिंदर सिंह पंगू ते जसवीर सिंह रोडे ये जेड़े जानते उन्होंने, उन्होंने पता वा कि मैं किन्ना दी ते क्यों गल करदा पिया। हुणे जतिंदर सिंह पंगू का मैं वेरवा जेड़ा वो सांझा करके हटिया, तो दस्तारबंदी के उत्ते भी जसवीर सिंह रोडे ते होर जेड़े किन्ने बंदे ही जेड़े जेड़े ऑब्जैक्शनेबल है हाईली स्टेज पर दस्तारबंदी करा रहे हैं, तो दस्तारबंदी रोडे पिंड हुई है। ये इंटरप्रिटेशन या व्याख्या जरूर पेश करनी चाहिए विद्वानों कि दस्तारबंदी उत्थे क्यों हुई, तो जेड़े बंदे पता वा सानू भी गलत आ वो मुख रोल उन्होंने उत्थे निभाया, ऐसा क्यों? तो बाकी जेड़े प्रोग्राम एवें जिमें बहुत प्रोग्राम जिदा जलंधर गुरुद्वारे वो भाजपा के एक्स एम एल ए ने करवाए थे, फिर गंगानगर के जड़ा वा टिम्मा मैं पूरा नाम नहीं चेता उन्होंने यदा प्रोग्राम कराया वा। सो वो बंदे जे सरकारी बंदे आना इन्ना मेहरबान क्यों आ, इन्हों प्रोग्राम बुक करते पे ही गुरुद्वार होर समागम। फिर वेखो जी इन्होंने अमृतपाल सिंह जिदन छापा वजा वा सारे बंदे फड़ ले, जिन्हों फड़न आए ही उन्होंने फड़िया ही नहीं, तैयारी इन्हों की कोई इमीजिएटली तो बनी नहीं, पहलों केस हो गया सी अजनाले वाला, इन्ने दिन बाद ऑर्गनाइज करके छापा मारिया तो मुख बंदा तो ये नाल दा साथी भजाता उन्हों घरों गिरफ्तार नहीं किया, नज़रबंद करके बिठाया नहीं कितों नहीं, छापा किया बाद शो करता रौला पाता जी वेखो जी 80-90 हज़ार के कट चो चकमा दे के निकल गया कि जिवें उन्होंने कोई समा नहीं मिलया अपनी गल मतलब ऑर्गनाइज कर। सो अगली गल भी जिहड़ा एक तत्थ जदों ना वरिंदर सिंह नूं चुकिया वा अगवा किया इन्होंने, अगले दिन उत्थों दा एस पी क्यों बदलिया गया, जिहड़ा पहला एस पी ही वह हैगा ही सुपन शर्मा, वह बदल के जिहड़ा स्वर्ण सिंह घोड़ने का मुंडा वा एस एस पी सॉरी एस एस पी स्वर्ण सिंह घोड़ने का मुंडा सतिंदर सिंह इन्हां ने वह लाया, ऐसा क्यों? क्योंकि जिड्डा वड्डा विलन हुंदा उड्डा वड्डा हीरो भी फिर बनता, एक पासे स्वर्ण सिंह घोड़ने का मुंडा बिठा के एक पासे ए टेबल दे बिठा के इहदी उत्थे जित हुंदी विखाई ते उन्हां दी हार हुंदी विखाई, ते जदके उत्थों दा एस एस पी जिहड़ा सी उह सुपन शर्मा सी भी उह अगले दिन ही उह बदली हो जांदी उहदी, क्यों? जिन्हां नूं कि शक आ उह जे कोई कढ़ा सकदे कागज़ ते वेख लो उहदी अपॉइंटमेंट किदां दी आ, तो सुपन शर्मा की जगह सतिंदर सिंह एस एस पी स्वर्ण सिंह घोड़ने का मुंडा जिहड़ा खलनायक उत्थे पेश किया गया तो इनू नायक पेश किया गया तो विलन वर्सिस हीरो। फिर जिहड़ी पुलिस ने जिद्दन इन्होंने जनाले आए आ थाने पुलिस ने इन्हों घरों नहीं चुकया, घर इन्हों बिठाया नहीं, नज़रबंद नहीं किया, इन्हों रस्ते भी रोकया नहीं, रस्ते चो इन्हों चुकया नहीं, रस्ते च कोई भी इन्हां दे उत्ते कोई तशद्दुद पानी नहीं मारिया, ये बिशारा इन्हां नूं कोई डांगा नहीं वज्जिया, इन्हां नूं आराम नाल उत्थे आउण दित्ता, एक बारी छोटा जिहा नाटक कीता रोकण दा बस आराम नाल आउण दित्ता ते बैरीकेडिंग जिहड़ी आ उह थाणे च लाई। सो मैं कहना चाहुंदा फुल फ्लैज जिहड़ा सी उह प्लैंड ही काम, कुलदीप धालीवाल जिहड़ा कैबिनेट मिनिस्टर उहने कॉल कीती किसे वड्डे ऑफिसर नूं कि बिना रुकावटे उत्थे पहुँचना चाहिए, तो कुछ चीज़ा ही सबूत के तौर पर पेश नहीं कर सकते पर बहुत कुछ आ पेश कर भी।
ਸੋ ਕੋਈ ਵੀ ਇਹ ਸ਼ੱਕ ਨਹੀਂ ਹੈ ਸਾਨੂੰ ਕਿਸੇ ਗੱਲ ਦਾ ਵੀ ਅਸੀਂ ਕਲੀਅਰ ਕੱਟਿਆ ਕਿ ਅੰਮ੍ਰਿਤਪਾਲ ਸਿੰਘ ਭਾਜਪਾ ਦਾ ਬੰਦਾ ਉਹਦੇ ਅਸੀਂ ਤੱਥ ਪੇਸ਼ ਕਰਦੇ ਹਾਂ। ਫਿਰ ਵੇਖੋ ਜੀ ਖਾਲਿਸਤਾਨ ਤੋਂ ਭੱਜ ਕੇ ਭਾਜਪਾ ਨਾਲ ਇਹਨਾਂ ਦੇ ਜਿਹੜੇ ਆ ਉਹ ਸੰਬੰਧ ਸਥਾਪਿਤ ਹੋ ਗਏ। ਕਦੋਂ ਤੋਂ ਹੋਏ ਆ ਇਹ ਨਹੀਂ, ਇਹ ਵੀ ਇਹ ਨਹੀਂ ਪਤਾ ਵੀ ਸ਼ੁਰੂ ਤੋਂ ਹੀ ਸ਼ਾਇਦ ਸਥਾਪਿਤ ਹੀ ਕਰਕੇ ਆਏ ਹੋਣ। ਫਿਰ ਜਿਹੜੀ ਦੀਪ ਸਿੰਘ ਸਿੱਧੂ ਦੀ ਟੀਮ ਸੀ ਉਹ ਇਹਨਾਂ ਨੇ ਸਾਰੀ ਪਾਸੇ ਕਰਤੀ, ਉਹ ਮੈਂ ਬਾਅਦ 'ਚ ਵੇਰਵਾ ਸਾਂਝਾ ਕਰੂੰਗਾ ਵੀ ਜਿਹੜੇ ਸਾਰੇ 100% ਹੀ ਉਹਨਾਂ ਨੇ ਨਾ ਜਿਹੜੇ ਕਹਿੰਦੇ ਕਿ ਦੀਪ ਸਿੱਧੂ ਦੇ ਵਾਰਿਸ ਆ ਅਤੇ ਉਹ ਸਾਰਾ ਕੁਛ ਹੀ ਪਾਸੇ ਕਰਕੇ ਇਹ ਇੱਕ ਹੀ ਬੰਦੇ 'ਤੇ ਮਨੋਪਲੀ ਜਿਹੜੀ ਆ ਨਾ ਉਹ ਕਰ ਦਿੱਤੀ ਆ। ਅੱਜ ਕੋਈ ਵੀ ਬੰਦਾ ਦੀਪ ਸਿੰਘ ਸਿੱਧੂ ਦੀ ਟੀਮ ਦਾ ਇਹਦੇ ਕੋਲ ਨਹੀਂ ਹੈਗਾ। ਅਤੇ ਅਗਲਾ ਸਵਾਲ ਇਹ ਆ ਕਿ ਜਿਹੜਾ ਹੁਣ ਜਥੇਬੰਦੀ 'ਚ ਕੌਣ ਕੌਣ ਆ ਵਾਰਿਸ ਪੰਜਾਬ ਜਥੇਬੰਦੀ, ਕੀ ਵਾਰਿਸ ਪੰਜਾਬ ਜਥੇਬੰਦੀ ਕੋਈ ਹੈਗੀ ਆ, ਉਹਦੇ ਕੋਈ ਮੈਂਬਰ ਹੈਗੇ ਆ, ਪਿਛਲੇ ਕੱਢ ਦਿੱਤੇ ਆ ਤੁਸੀਂ, ਹੁਣ ਕੋਈ ਹੈਗਾ ਵਾ, ਕਿੱਥੇ ਆ ਉਹ, ਕੀ ਕਰਦੇ ਆ, ਇਹ ਸਾਡਾ ਸਵਾਲ ਆ। ਅਤੇ ਜਿਹੜੀ ਜਥੇਬੰਦੀ ਦੇ ਬਾਕੀ ਸਿੱਖਾਂ ਨੇ ਵੋਟਾਂ 'ਚ ਇਹਦਾ ਸਾਥ ਨਹੀਂ ਦਿੱਤਾ, ਇਹ ਸਾਨੂੰ ਗੱਲ ਪਤਾ ਹੋਣੀ ਚਾਹੀਦੀ ਆ, ਉਹਨਾਂ ਨੇ ਵੋਟਾਂ 'ਚ ਨਹੀਂ ਸਾਥ ਦਿੱਤਾ। ਅਤੇ ਜਿਹੜੇ ਜੇਲ੍ਹ ਦੇ ਅੰਦਰ ਵੀ ਉਹ 4-6 ਦੀ ਰੇਸ਼ੋ ਨਾਲ ਅੱਡ ਆ, 4 ਸਿੱਖ ਇੱਕ ਪਾਸੇ ਆ, ਇਹ 6 ਆਪਣੇ ਚਾਚਾ ਸਮੇਤ ਅਤੇ ਪ੍ਰਧਾਨ ਮੰਤਰੀ ਸਮੇਤ, ਅਤੇ ਆਪ ਇਹ 6 ਅੱਡ ਆ। ਇਹ ਗੱਲਾਂ ਵੇਖੋ ਜੀ ਬਾਹਰ ਨਹੀਂ ਦੱਸਦੇ, ਅਤੇ ਇਹ ਬਸ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਨਾਂ 'ਤੇ ਹੀ ਇਹ ਕੰਮ ਕਰੀ ਜਾਂਦੇ, ਜਦਕਿ ਉਹ ਬੰਦੇ ਇਹਨਾਂ ਨਾਲ ਸਹਿਮਤੀ ਹੈ ਨਹੀਂ ਗੇ। ਫਿਰ ਇਹਨੇ ਜਿਹੜੀ ਲਿਸਟ ਆ ਉਹ ਮੈਂ ਬਾਅਦ ਸਾਂਝੀ ਕਰਦਾ। ਫਿਰ ਇਹਨੇ ਕਿੰਨੀ ਵਾਰ ਕਿਹਾ ਕਿ ਮੈਂ ਸੀਸ ਦੇ ਦੂੰਗਾ, ਅਸੀਂ ਸੀਸ ਉਡੀਕਦੇ ਰਹਿ ਕੇ ਸੀਸ ਕਿਉਂ ਨਹੀਂ ਦਿੱਤਾ ਇਹਨੇ, ਅਜੇ ਵੀ ਸੀਸ ਦੇ ਉੱਤੇ ਇਹਨੇ ਸੀਸ ਦਿੱਤਾ ਕਿਉਂ ਨਹੀਂ ਆ, ਇਹ ਮੈਂਬਰ ਪਾਰਲੀਮੈਂਟ ਬਣ ਗਿਆ, ਸੀਸ ਇਹਨੇ ਜੇ ਬਾਅਦ 'ਚ ਦੇਣਾ ਦੱਸ ਦੇ, ਅਤੇ ਸੀਸ ਇਹਦਾ ਉਡੀਕਦੇ ਹਾਂ। ਫਿਰ ਇਹਨੇ ਭੁੱਖ ਹੜਤਾਲ ਦੇ ਵਿੱਚ ਵੇਖੋ ਇਹਨਾਂ ਨੇ ਕੈਮਰਿਆਂ ਦੀ ਗੱਲ ਕਹਿ ਕੇ ਕਿ ਜੇਲ੍ਹ 'ਚ ਕੈਮਰੇ ਲੱਗੇ ਆ, ਇਸ ਮੋਟਿਵ ਨਾਲ ਹੀ ਭੁੱਖ ਹੜਤਾਲ ਰੱਖਣੀ ਆ। ਜੇ ਇਸ ਮੋਟਿਵ ਨਾਲ ਭੁੱਖ ਹੜਤਾਲ ਰੱਖੀ ਆ ਫਿਰ ਮੋਟਿਵ ਪੂਰਾ ਹੋ ਗਿਆ ਨਾ, ਭੁੱਖ ਹੜਤਾਲ ਤੋੜੀ ਕਿਉਂ, ਕਿਹਨੂੰ ਪੁੱਛ ਕੇ ਭੁੱਖ ਹੜਤਾਲ ਰੱਖੀ ਅਤੇ ਕਿਹਨੂੰ ਪੁੱਛ ਕੇ ਤੋੜੀ। ਪਹਿਲੀ ਗੱਲ, ਉਹ ਭੁੱਖ ਹੜਤਾਲ ਝੂਠੀ ਸੀ, ਅੰਮ੍ਰਿਤਪਾਲ ਸਿੰਘ ਨੇ ਭੁੱਖ ਹੜਤਾਲ ਨਹੀਂ ਰੱਖੀ, ਨਾ ਹੀ ਇਹਦੇ ਮਾਤਾ ਜੀ ਨੇ ਭੁੱਖ ਹੜਤਾਲ ਰੱਖੀ। ਅਤੇ ਮਾਤਾ ਜੀ ਦੀ ਸਿਹਤ ਤੁਸੀਂ ਵੇਖ ਸਕਦੇ ਹੋ, ਜਿਹੜਾ ਬੰਦਾ ਮਹੀਨਾ 1 ਰੋਟੀ ਨਾ ਖਾਵੇ ਉਹਦੀ ਸਿਹਤ ਉਹ ਅੱਗੇ ਨਾਲੋਂ ਚੰਗੀ ਸੀ ਅੱਗੇ ਨਾਲੋਂ ਮਾੜੀ ਸੀ, ਤੁਸੀਂ ਉਹ ਵੇਰਵਾ ਦੱਸ ਸਕਦੇ ਹੋ, ਵੇਖ ਸਕਦੇ ਹੋ ਵੀ ਉਹ ਗੱਲ ਝੂਠ ਆ ਕਿ ਸੱਚ ਆ। ਫਿਰ ਕਿਹਾ ਗਿਆ ਵੀ ਇਹਨੂੰ ਖੂਨ ਦੀਆਂ ਉਲਟੀਆਂ ਆਈਆਂ, ਜੇਕਰ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀਆਂ ਉਲਟੀਆਂ ਆਈਆਂ ਫਿਰ ਉਹਨੂੰ ਡਾਕਟਰ ਕੋਲ ਕਿਉਂ ਨਹੀਂ ਲੈ ਕੇ ਗਏ, ਖੂਨ ਦੀਆਂ ਉਲਟੀਆਂ ਆਉਣੀਆਂ ਕੋਈ ਨੋਰਮਲ ਗੱਲ ਆ, ਬੰਦਾ ਮਰ ਸਕਦਾ। ਅਤੇ ਇਹਦਾ ਲਾਇਰ ਕਹਿੰਦਾ ਕਿ ਉਹ ਫੋਰਸਫੁਲ ਜਿਹੜੀ ਫੀਡਿੰਗ ਤੋਂ ਉਹਨੇ ਨਾ ਕਰ ਦਿੱਤੀ, ਜਿਹੜੀ ਹੋਈ ਫੋਰਸਫੁਲੀ ਉਹ ਨਾ ਦਾ ਕੀ ਮਤਲਬ ਹੋਇਆ, ਕੋਈ ਚੁਆਇਸ ਤਾਂ ਹੈ ਨਹੀਂ। ਮਾਤਾ ਜੀ ਦੀ ਭੁੱਖ ਹੜਤਾਲ ਝੂਠੀ, ਇਹਦੀ ਵੀ ਭੁੱਖ ਹੜਤਾਲ ਝੂਠੀ, ਅਤੇ ਝੂਠੀ ਭੁੱਖ ਹੜਤਾਲ ਦੀ ਅਰਦਾਸ ਹੁੰਦੀ ਰਹੀ ਆ ਉੱਥੇ। ਅਤੇ ਕੈਮਰੇ ਹਟ ਗਏ ਆ ਕਿ ਨਹੀਂ ਇਹ ਵੀ ਦੱਸ ਦੇਣ। ਅਤੇ ਜਿਹੜੀ ਭੁੱਖ ਹੜਤਾਲ ਚੁੱਕ ਕੇ ਅਤੇ ਨਾ ਵੋਟਾਂ ਦਾ ਫੈਸਲਾ ਕਰ ਲਿਆ, ਅਤੇ ਭੁੱਖ ਹੜਤਾਲ ਦਾ ਟਾਈਮਿੰਗ ਵੇਖੋ ਕਿਹੜੀ ਰੱਖੀ, ਵੋਟਾਂ ਦੇ ਲਾਗੇ ਦੀ ਭੁੱਖ ਹੜਤਾਲ ਰੱਖ ਲਈ। ਸੋ ਕਿੰਨਾ ਜ਼ਿਆਦਾ ਬੇਵਕੂਫ਼ ਬਣਾਇਆ ਉਹਨਾਂ ਦੇ, ਜਿਹੜਾ ਬਣਾਇਆ ਅਸੀਂ ਵੀ ਪਾਤਰ ਬਣੇ ਬੇਵਕੂਫ਼ੀ ਦੇ, ਅਸੀਂ ਬੇਵਕੂਫ਼ ਬਣ ਲਈ ਜਿਵੇਂ ਤਿਆਰ ਹੀ ਬੈਠੇ ਹੁੰਦੇ ਹਾਂ। ਭੁੱਖ ਹੜਤਾਲ ਰੱਖ ਲਈ, ਕੈਮਰੇ ਲੱਗੇ ਜੀ, ਜੇਲ੍ਹ 'ਚ ਸਾਡੀ ਗੱਲ ਨਹੀਂ ਹੁੰਦੀ, ਉੱਥੇ ਜੇਲ੍ਹ 'ਚ ਤੰਗੀ ਬੜੀ ਆ, ਉਹ ਸਾਰਾ ਕੁਛ ਖਤਮ ਕਰਕੇ ਫਿਰ ਭੁੱਖ ਹੜਤਾਲ ਚੁੱਕ ਵੀ ਲਈ, ਉਹ ਗੁਰੂ ਅੱਗੇ ਅਰਦਾਸ ਕਰੀ ਜਾਂਦੇ ਹੋ ਨਾਲੇ ਤੁਸੀਂ, ਨਾਲੇ ਦੀ ਭੁੱਖ ਹੜਤਾਲ ਚੁੱਕ ਵੀ ਲਈ, ਤੁਹਾਡਾ ਮਕਸਦ ਪੂਰਾ ਹੋ ਗਿਆ। ਅਤੇ ਇਸ ਗੱਲ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੇ ਗੱਲ ਕਹੀ ਕਿ ਜਾਂ ਅਸੀਂ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ ਪੰਜਾਬ, ਅਤੇ ਨਾ ਉਹ ਆਇਆ ਅਤੇ ਨਾ ਉਹਦੀ ਲਾਸ਼ ਆਈ। ਕਿਉਂ ਉਹਦੀ ਲਾਸ਼ ਕਿਉਂ ਨਹੀਂ ਆਈ, ਬਾਕੀ ਕੀ ਹੋ ਗਿਆ, ਉਹਨਾਂ ਤੇ ਇਹ ਗੱਲ ਦੀ ਸ਼ਰਤ ਰੱਖੀ, ਇਹਦੀ ਗੱਲ ਦੀ ਰਿਕਾਰਡਿੰਗ ਵੀ ਹੈਗੀ ਆ ਵੀ ਸਾਡੀਆਂ ਲਾਸ਼ਾਂ ਆਉਣਗੀਆਂ, ਲਾਸ਼ ਤਾਂ ਆਈ ਨਹੀਂ। ਫਿਰ ਪਰਿਵਾਰ ਨੇ ਜਿਹੜੇ ਬਿਆਨ ਦਿੱਤੇ ਆ, ਪਰਿਵਾਰ ਨੇ ਬਿਆਨ ਦਿੱਤੇ ਕਿ ਸਾਡੀ ਅੰਮ੍ਰਿਤਪਾਲ ਸਿੰਘ ਨਾਲ ਗੱਲ ਨਹੀਂ ਹੁੰਦੀ, ਜਦਕਿ ਇਹਨਾਂ ਦੇ ਜਿਹੜੇ ਪਤਨੀ ਆ ਉਹ ਉਹਨਾਂ ਨੂੰ ਰੋਜ਼ਾਨਾ ਮਿਲਦੇ ਆ ਜਾਂ ਥੋੜ੍ਹੇ ਦਿਨਾਂ ਬਾਅਦ ਮਿਲਦੇ ਆ, ਇਹ ਕਹਿੰਦੇ ਸਾਡੀ ਜੇਲ੍ਹ 'ਚ ਗੱਲ ਹੀ ਨਹੀਂ ਹੁੰਦੀ, ਜਦਕਿ ਜਤਿੰਦਰ ਸਿੰਘ ਭੰਗੂ ਦੀ ਗੱਲ ਹੁੰਦੀ ਆ, ਕਿੰਨਾ ਰਾਹੀਂ ਪੈਸੇ ਪਹੁੰਚਦੇ, ਉਹਨਾਂ ਦਾ ਵੀ ਵੇਰਵਾ ਪਹਿਲਾਂ ਸਾਂਝਾ ਕੀਤਾ ਗਿਆ। ਫਿਰ ਇਹਨਾਂ ਨੇ ਵੋਟਾਂ ਦੇ ਵਿੱਚ ਲੋਕਾਂ ਨੂੰ ਕਿਹਾ ਕਿ ਮਿਹਣਾ ਨਾ ਲੈ ਲਿਓ ਪੰਥ ਦਾ, ਕੌਮ ਦਾ ਮਿਹਣਾ ਨਾ ਲੈ ਲਿਓ। ਆਪ ਇਹਨਾਂ ਨੇ ਬੀਬੀ ਜਿਹੜੇ ਪਰਮਜੀਤ ਕੌਰ ਖਾਲੜਾ ਸੀ ਉਹਨਾਂ ਦੇ ਵਿਰੁੱਧ ਜਿਹੜਾ ਡਿੰਪਾ ਖੜਾ ਸੀ, ਇਹਨਾਂ ਡਿੰਪੇ ਦੀ ਕਾਂਗਰਸ ਦੀ ਸਪੋਰਟ ਕੀਤੀ ਆ, ਇਹਨਾਂ ਨੂੰ ਕੌਮ ਦਾ ਮਿਹਣਾ ਨਹੀਂ ਲੱਗਾ। ਅਤੇ ਇਹਨਾਂ ਨੇ ਵੇਖੋ ਕਿ ਆਪਣੀ ਜਿਹੜੀ ਚਲਾ ਕੇ ਅਤੇ ਕਿਵੇਂ ਪੰਥ ਦਾ ਨਾਂ ਪਹਿਲਾਂ ਅਜਨਾਲੇ ਘਟਨਾ 'ਚ ਵਰਤਿਆ, ਫਿਰ ਇੱਥੇ ਵੋਟਾਂ 'ਚ ਪੰਥ ਦਾ ਨਾਂ ਵਰਤਿਆ। ਫਿਰ ਮਾਤਾ ਪਿਤਾ ਦੇ ਹੱਥ, ਸਾਰੀ ਪਰਿਵਾਰ ਦੀ ਕਮਾਂਡ ਸਾਰੇ ਇਹਨਾਂ ਦੇ ਹੱਥ ਹੀ ਆ। ਫਿਰ ਇਹ ਜਿਹੜੇ ਕਰੂਸੇਡਸ ਦਾ ਵਿਰੋਧ ਕਰ ਰਹੇ ਸੀ, ਕਰੂਸੇਡ ਜਿਹੜਾ ਧਰਮ ਯੁੱਧ ਕਹਿੰਦੇ ਆ ਈਸਾਈਆਂ ਦਾ, ਉਹ ਲਫ਼ਜ਼ ਵਰਤਦੇ ਆ ਪੰਜਾਬ ਵਿੱਚ, ਸਿੱਖ ਉਹਦਾ ਵਿਰੋਧ ਕਰਦੇ ਪਏ ਸੀ। ਅਤੇ ਇਹਨਾਂ ਨੇ ਸਿੱਖਾਂ ਦਾ ਸਾਥ ਦੇਣ ਦੀ ਬਜਾਏ ਚੁੱਪ ਨਹੀਂ ਰਹਿ ਕਰੂਸੇਡਸ ਵਾਲਿਆਂ ਦਾ ਪੱਖ ਲਿਆ ਅਤੇ ਸਿੱਖਾਂ ਦੇ ਵਿਰੁੱਧ ਬੋਲੇ।
ਉਹਦੀ ਰਿਕਾਰਡਿੰਗ ਵੀ ਜਿਹੜੀ ਆ ਤੇ ਉਹਦੀਆਂ ਜਿਹੜੀਆਂ ਲਿਖਤਾਂ ਵਾ ਉਹ ਅਜੇ ਵੀ ਨੈੱਟ ਤੇ ਪਈਆਂ ਆਪਾਂ ਪੜ੍ਹ ਸਕਦੇ ਹਾਂ। ਫਿਰ ਜਿਹੜੀ ਪਹਿਲਾਂ ਜਿਹੜੀ ਘਟਨਾ ਸ਼ੁਰੂ ਹੋਈ ਆ ਜਿੱਥੋਂ ਇਹ ਬਹੁਤ ਜ਼ਿਆਦਾ ਲਾਈਮਲਾਈਟ 'ਚ ਆ ਗਿਆ ਅਤੇ ਬਹੁਤ ਵੱਡੀ ਗੱਲ ਹੋ ਗਈ ਉਹ ਹੈਗੀ ਸੀ ਅਜਨਾਲੇ ਵਾਲੀ ਘਟਨਾ। ਹੁਣ ਅਜਨਾਲੇ ਵਿੱਚ ਇਹਨਾਂ ਜਿਹੜਾ ਵਰਿੰਦਰ ਸਿੰਘ ਨੂੰ ਉੱਤੋਂ ਪਹਿਲਾਂ ਚੁੱਕਿਆ ਅਗਵਾਹ ਕੀਤਾ ਅਤੇ ਕਿੰਨੀ ਵਾਰ ਪਹਿਲੀ ਗੱਲ ਕਿੰਨੇ ਦਰਜਨ ਬੰਦਿਆਂ ਨੇ ਉਹਨੂੰ ਇੱਕ ਬੰਦੇ ਨੂੰ ਕੁੱਟਿਆ ਅਤੇ ਕੁੱਟਿਆ ਕਿਹੜੀ ਗੱਲੋਂ ਉਹ ਬੰਦਾ ਸੱਚ ਬੋਲ ਰਿਹਾ ਸੀ ਅਤੇ ਜਿਹਦਾ ਬਚਾਅ ਕੀਤਾ ਉਹ ਬਿਕਰਮਜੀਤ ਸਿੰਘ ਉਹ ਆਪਾਂ ਨੂੰ ਪਤਾ ਵੀ ਕਿਸ ਕੰਮ ਦਾ ਕੀ ਸੀ ਉਹਦਾ ਵੇਰਵਾ ਨਹੀਂ ਮੈਂ ਇੱਥੇ ਦੱਸਣਾ ਚਾਹੁੰਦਾ ਅਤੇ ਕਿਹੜਾ ਮਸਲਾ ਸੀ ਅਤੇ ਕਿਹੜਾ ਮਸਲਾ ਬਣਾ ਕੇ ਪੰਥ ਦਾ ਪੇਸ਼ ਕਰ ਦਿੱਤਾ ਅਤੇ ਸੱਚੇ ਬੰਦੇ ਨੂੰ ਤੁਸੀਂ ਕੁਛ ਦਰਜਨ ਬੰਦਿਆਂ ਨੇ ਫੜ ਕੇ ਕੁੱਟ ਦਿੱਤਾ ਅਤੇ ਤੁਸੀਂ ਉਹ ਉਸ ਬੰਦੇ ਨਾਲ ਖੜ੍ਹੇ ਹੋ ਬਿਕਰਮਜੀਤ ਸਿੰਘ ਨਾਲ ਹੁਣ ਕਿੱਥੇ ਹੋ ਫਿਰ ਤੁਸੀਂ ਕੁੱਟਣ ਤੋਂ ਬਾਅਦ ਤੁਸੀਂ ਸਾਫ ਮੁਨਕਰ ਹੋ ਗਏ ਮੁੱਕਰ ਗਏ ਕਿ ਅਸੀਂ ਨਹੀਂ ਅੰਮ੍ਰਿਤਪਾਲ ਨੂੰ ਅਸੀਂ ਨਹੀਂ ਵਰਿੰਦਰ ਸਿੰਘ ਨੂੰ ਹੱਥ ਲਾਇਆ ਇਹ ਝੂਠ ਬੋਲਦਾ ਇਹ ਗੱਲਾਂ ਤੁਸੀਂ ਗੁਰੂ ਦੀ ਹਾਜ਼ਰੀ 'ਚ ਬੋਲੀਆਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੀ ਤਿੰਨ ਵਾਰੀ ਝੂਠ ਬੋਲਿਆ ਇਹਦੀਆਂ ਵੀਡੀਓ ਰਿਕਾਰਡਿੰਗ ਵੀ ਸਾਹਮਣੇ ਪਈਆਂ ਪੇਸ਼ ਵੀ ਕੀਤੀਆਂ ਅਸੀਂ ਕਿ ਤੁਸੀਂ ਝੂਠ ਬੋਲਦੇ ਹੋ ਅਸੀਂ ਤਾਂ ਗੱਲ ਹੀ ਨਹੀਂ ਕੀਤੀ ਇੰਟਰਵਿਊਆਂ 'ਚ ਤਾਂ ਝੂਠ ਬੋਲਿਆ ਉਹ ਵੀ ਗੁਰੂ ਦੀ ਹਾਜ਼ਰੀ 'ਚ ਫਿਰ ਜਿਹੜੀਆਂ ਝੂਠ ਅਤੇ ਝੂਠ ਫਿਰ ਜਦੋਂ ਇਹ ਭੱਜਿਆ ਵਾ ਉੱਥੇ CCTV ਕੈਮਰੇ ਦੀਆਂ ਫੋਟੋਆਂ ਆਈਆਂ ਜਿਹੜੀ ਦਿੱਲੀ ਦੇ ਵਿੱਚ ਜਦੋਂ ਇੱਕ ਬੀਬੀ ਦੇ ਘਰ ਰਹੇ ਤੁਸੀਂ ਉੱਥੇ ਤੁਸੀਂ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਾਲ ਖੁੱਲ੍ਹੇ ਹੋਏ ਆ ਪਿੱਛੇ ਪਵਲਪ੍ਰੀਤ ਸਿੰਘ ਜੀ ਤੁਰੇ ਆਉਂਦੇ ਆ ਮੈਂ ਪਵਲਪ੍ਰੀਤ ਸਿੰਘ ਨਾਲ ਰਿਹਾ ਵਾਂ ਅਤੇ ਅੱਜ ਤੱਕ ਉਹਦੇ ਖਿਲਾਫ਼ ਕਦੇ ਨਹੀਂ ਬੋਲਿਆ ਇਸ ਸੰਦਰਭ 'ਚ ਅਤੇ ਮੈਂ ਉਹਦੀ ਤੋਰ ਪਛਾਣਦਾ ਹਾਂ ਪਿੱਛੇ ਪਵਲਪ੍ਰੀਤ ਸਿੰਘ ਆ ਅੱਗੇ ਅੰਮ੍ਰਿਤਪਾਲ ਸਿੰਘ ਆ ਰਿਹਾ ਅੰਮ੍ਰਿਤਪਾਲ ਸਿੰਘ ਦੇ ਕੇਸ ਜਿਹੜੇ ਆ ਖੁੱਲ੍ਹੇ ਆ ਛੋਟੇ ਛੋਟੇ ਕੇਸ ਹੀ ਅਜੇ ਕੰਘਾ ਨਹੀਂ ਹੈਗਾ ਸਿਰ 'ਤੇ ਦਸਤਾਰ ਨਹੀਂ ਹੈਗੀ ਸਿਰ 'ਤੇ ਗਾਤਰੇ ਕਿਰਪਾਨ ਹੈ ਨਹੀਂ ਗਾਤਰੇ ਠੀਕ ਹੈ ਅਤੇ ਨੰਗੇ ਸਿਰੇ ਉੱਥੇ ਤੁਰੇ ਆਉਂਦਾ ਅੰਮ੍ਰਿਤਪਾਲ ਸਿੰਘ ਇਹ ਕਹੀ ਜਾਂਦੇ ਆ ਫੇਕ ਵੀਡੀਓ ਕੋਈ ਜ਼ਿੰਮੇਵਾਰ ਬੰਦਾ ਆ ਕੇ ਆਵੇ ਸਾਹਮਣੇ ਅਤੇ ਕਵੇ ਉਹ ਮੋਨੇ ਦੀ ਜਿਹੜੀ ਵੀਡੀਓ ਫੇਕ ਆ ਮਤਲਬ ਇਹ ਸਾਰੀ ਜਿੱਦਾਂ ਮੰਡੀਰ ਕੋ ਰੌਲਾ ਪਵਾ ਦਿੰਦੇ ਆ ਅਤੇ ਉਹੀ ਸੱਚ ਮੰਨ ਲਈ ਅਸੀਂ ਫਿਰ ਇਹਦੇ ਭਰਾ ਨਸ਼ੇ 'ਚ ਫੜਿਆ ਗਿਆ ਅਤੇ ਐਂ ਕਿਹਾ ਗਿਆ ਰੌਲਾ ਨਹੀਂ ਜੀ ਉਹ ਤਾਂ ਝੂਠਾ ਪਰਚਾ ਜਿਹੜੇ ਜਾਣਦੇ ਉਹਦੇ ਭਰਾ ਨੂੰ ਉਹਨਾਂ ਪਤਾ ਵੀ ਉਹਦਾ ਭਰਾ ਸਿਗਰਟ ਕੋਈ ਨਸ਼ਾ ਸ਼ਰਾਬ ਚਿੱਟਾ ਉਹ ਸ਼ਰੇਆਮ ਚੱਲਦਾ ਗਾਤਰਾ ਕਿਉਂ ਪਵਾਇਆ ਉਹਦੇ ਕੀ ਜ਼ਿੰਮੇਵਾਰ ਕੀ ਇਹਨਾਂ ਦੀ ਮਜਬੂਰੀ ਆ ਇਹ ਜਾਣਨਾ ਅਤੇ ਅੱਜ ਵੀ ਉਹ ਨਸ਼ਾ ਕਰਦਾ ਅਤੇ ਰੱਜ ਰੱਜ ਕੇ ਕਰਦਾ ਉਹ ਭਰਾ ਉਹਦਾ ਨਸ਼ਈ ਆ ਇਹਦੇ ਭਰਾ ਨੇ ਬਿਆਨ ਦਿੱਤਾ ਕਿ ਮੈਂ ਸਪੇਅਰ ਪਾਰਟ ਲੈਣ ਜਾਂਦਾ ਅਤੇ ਪੁਲਿਸ ਨੇ ਮੈਨੂੰ ਚੁੱਕ ਲਿਆ ਗੱਡੀ ਦੇ ਅਤੇ ਪਿਤਾ ਜੀ ਨੇ ਬਿਆਨ ਦਿੱਤਾ ਕਿ ਇਹ ਮੋਰਚੇ ਚੱਲਿਆ ਹੈ ਬੰਦੀ ਸਿੰਘਾਂ ਦੇ ਦੱਸੋ ਇਹ ਮੋਰਚੇ ਨੂੰ ਵੀ ਵਰਤੀ ਜਾਂਦੇ ਆਪਣੇ ਹਿੱਤਾਂ ਲਈ ਮੁੰਡਾ ਤੁਹਾਡਾ ਨਸ਼ੇ 'ਚ ਫੜਿਆ ਗਿਆ ਅਤੇ ਤੁਸੀਂ ਮੋਰਚੇ ਦਾ ਨਾਂ ਲਈ ਕਹਿੰਦੇ ਪਿਓ ਪੁੱਤ ਦੇ ਬਿਆਨ ਹੀ ਨਹੀਂ ਰਲਦੇ ਪਏ ਪਿਓ ਸਹੀ ਬੋਲਦਾ ਕਿ ਪਿਓ ਤਾਂ ਸਹੀ ਬੋਲਦਾ ਤੁਸੀਂ ਫੈਸਲਾ ਕਰਕੇ ਦੱਸ ਦਿਓ ਫਿਰ ਜਿਹੜੀ ਅਜਨਾਲਾ ਜਿਹੜਾ ਸੀ ਉਹ ਪੰਥ ਦਾ ਮਸਲਾ ਨਹੀਂ ਸੀ ਇਹ ਮੈਂ ਗੱਲ ਕਲੀਅਰ ਕਰਦਾ ਉਹ ਪੰਥਕ ਮਸਲਾ ਨਹੀਂ ਕੋਈ ਉਹ ਬੀਬੀ ਦਾ ਕੋਈ ਝਗੜਾ ਸੀ ਜਿਹੜੇ ਬੰਦੇ ਉਹ 'ਚ ਹੈਗੇ ਉਹਨਾਂ ਨੂੰ ਪਤਾ ਵਾ ਵੀ ਕੀ ਝਗੜਾ ਸੀ ਅਤੇ ਉਹਨੂੰ ਪੰਥਕ ਮਸਲਾ ਬਣਾ ਕੇ ਪੇਸ਼ ਕੀਤਾ ਕਿ ਪੰਥ ਦਾ ਮਸਲਾ ਨਹੀਂ ਹੈਗਾ ਉਹ ਇੱਦਾਂ ਜੇ ਇੱਦਾਂ ਹੀਰੋ ਮੰਨਣਾ ਫਿਰ ਪੰਜਾਬ ਵਿੱਚ ਜਿੰਨੇ ਕੈਦੀ ਉਹਨਾਂ ਸਾਰਿਆਂ ਨੂੰ ਵੱਡਾ ਹੀਰੋ ਮੰਨੋ ਇਸ ਤੋਂ ਵੀ ਫਿਰ ਵੱਧ ਕੰਮ ਕੀਤੇ ਲੋਕਾਂ ਨੇ ਉੱਥੇ ਫਿਰ ਤੁਸੀਂ ਅਜਨਾਲੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਗਏ ਅਤੇ ਉਹਨੂੰ ਜਸਟੀਫਾਈ ਕਰਨ ਲੱਗ ਗਏ ਕਿ ਵੇਖੋ ਜੀ ਵਰਲਡ ਵਾਰ 'ਚ ਵੀ ਇਹ ਸਰੂਪ ਜਾਂਦੇ ਰਹੇ ਸੈਕਿੰਡ ਫਸਟ ਵਰਲਡ ਵਾਰ 'ਚ ਕਦੇ ਨਹੀਂ ਗਏ ਜਦੋਂ ਜੰਗ 'ਚ ਸਰੂਪ ਜਾਂਦਾ ਉਹ ਰੀਅਰ 'ਚ ਹੁੰਦਾ ਉਹ ਕਦੇ ਫਰੰਟ 'ਤੇ ਨਹੀਂ ਹੁੰਦਾ ਅੱਜ ਵੀ ਨਹੀਂ ਹੁੰਦਾ ਕਿਸੇ ਵੀ ਫੌਜ ਵਿੱਚ ਏਅਰਫੋਰਸ ਨੇਵੀ ਜਾਂ ਕਿਸੇ ਵੀ ਟੁਕੜੀ 'ਚ ਇੱਦਾਂ ਕਦੇ ਨਹੀਂ ਹੁੰਦਾ ਅਤੇ ਹੋਇਆ ਵੀ ਨਹੀਂ ਇੱਦਾਂ ਜਿੱਥੇ ਜੰਗ ਚੱਲ ਰਹੀ ਹੋਵੇ ਜਾਂ ਕੋਈ ਗੋਲਾਬਾਰੀ ਜਾਂ ਕਿਸੇ ਕਿਸਮ ਦੀ ਲੜਾਈ ਵੀ ਵਿੱਚ ਜਿਹੜਾ ਸਰੂਪ ਨਹੀਂ ਲੈ ਕੇ ਜਾ ਜਾਂਦਾ ਉਹ ਤਾਂ ਹੋਇਆ ਫਿਰ ਤੁਸੀਂ ਉੱਥੇ ਜਿਹੜੇ ਆ ਉਹ ਪੱਥਰ ਵੀ ਵੱਜੇ ਆ ਪਾਲਕੀ 'ਤੇ ਪਾਲਕੀ ਸਾਹਿਬ ਜਿਹੜਾ ਸ਼ੀਸ਼ਾ ਵਾ ਉੱਥੇ ਬੱਸ ਦਾ ਉਹ ਟੁੱਟਿਆ ਵਾ ਉਹਦੀ ਵੀਡੀਓਗ੍ਰਾਫੀ ਫੋਟੋਗ੍ਰਾਫੀ ਹੋਈ ਆ ਇਹ ਮੁਨਕਰ ਹੋ ਗਿਆ ਇੱਦਾਂ ਹੋਇਆ ਹੀ ਨਹੀਂ ਬਾਅਦ 'ਚ ਮੰਨ ਲਿਆ ਜੀ ਹਾਂਜੀ ਉਹ ਤਾਂ ਪੁਲਿਸ ਨੇ ਕੀਤਾ ਅਤੇ ਤੁਸੀਂ ਭਾਈ ਇਹ ਸਰੂਪ ਲੈ ਕੇ ਬੇਦਬੀ ਕਰਾਉਣ ਗਿਆ ਸੀ ਉੱਥੇ ਪਰ ਅਸੀਂ ਵੀ ਸਾਰਾ ਕੁਝ ਪਹੁੰਚਾਉਣਾ ਵਾ ਅਸੀਂ ਵਿਰੋਧ ਨਹੀਂ ਕਰਨਾ ਪਰ ਸਾਡੇ ਕੋਲ ਜਿਹੜਾ ਇਹ ਪੈਰਾਮੀਟਰ 'ਚ ਅਸੀਂ ਨਹੀਂ ਫਿੱਟ ਹੁੰਦੇ ਅਸੀਂ ਤਾਂ ਰੱਜ ਰੱਜ ਕੇ ਵਿਰੋਧ ਕਰਾਂਗੇ ਫਿਰ ਇਹ ਆ ਕਿ ਇੰਨਾ ਪੈਸੇ ਦੀ ਇਹਨਾਂ ਕੋਲ ਬਰਸਾਤ ਕਿੱਥੋਂ ਹੋਈ ਆ ਅਤੇ ਜਿਹੜੀ ਹੋਈ ਉਹ ਤਾਂ ਆਪਾਂ ਨੂੰ ਪਤਾ ਅਤੇ ਪਰ ਇਹ ਆ ਕਿ ਜਿੱਦਾਂ ਇਹਨਾਂ ਨੇ ਮਾਤਾ ਜੀ ਨੇ ਪਿੱਛੇ ਦੇ ਬਿਆਨ ਵਰਿੰਦਰ ਸਿੰਘ ਨੂੰ ਕਿਹਾ ਕਿ ਬਿਕਰਮਜੀਤ ਸਿੰਘ ਸਾਡਾ 85 ਲੱਖ ਰੁਪਇਆ ਲੈ ਕੇ ਦੌੜ ਗਿਆ ਉਹੀ ਬਿਕਰਮਜੀਤ ਸਿੰਘ ਜਿਹਦਾ ਬੀਬੀ ਨਾਲ ਕੋਈ ਚੱਕਰੀ 'ਤੇ ਝਗੜਾ ਪਿਆ ਜਿਹੜਾ ਹੁਣ ਉਹ 85 ਲੱਖ ਲੈ ਕੇ ਦੌੜ ਗਿਆ ਜਿਹੜਾ ਉਹ ਪੰਥ ਦਾ ਪੈਸਾ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਪੈਸਾ ਸੀ ਇਹ ਜਵਾਬ ਦਿਓ ਫਿਰ ਇਹਨਾਂ ਨੇ ਕਿਹਾ ਵੀ 90 ਲੱਖ 85 ਲੱਖ ਜਾਂ ਕਰੋੜ ਦੇ ਲਾਗੇ ਤੈਨੂੰ ਦਵਾ ਦਿਆਂਗੇ ਜੇ ਤੂੰ ਸਮਝੌਤਾ ਕਰ ਲੈਣਾ ਵਰਿੰਦਰ ਸਿੰਘ ਨੂੰ ਕਿਹਾ ਇਸ ਕੇਸ ਦੇ ਵਿੱਚ ਉਹ ਕਰੋੜਾਂ ਰੁਪਈਆ ਪਹਿਲਾਂ 85 ਤਾਂ ਉਹ ਲੈ ਗਿਆ ਫਿਰ ਇਹਨੂੰ ਕਰੋੜ ਕੇ
फिर एक बार इन्हू 55 लाख की वह दी 85 करोड़ फिर 55 लाख की एक ऑफर दी आ। एक बार इन्हें ऑफर दी कि तेरा ही अमरीका का वीज़ा लवा दें या तेन पुर्तगाल भेज दें। सो सवाल ये भी इन्ना पैसा जोड़ा वा ये पंथ का वा कि अमृतपाल सिंह का वा जोड़ा जोड़ा करोड़ों करोड़ों दी गल कर रहे जे वो झूठ बोलता वा वरिंदर सिंह तो गुरु ग्रंथ साहब की हाजरी खलो के गल कह दो क्यों कहते लायर नीड्स गुड मैमरी तो वह गुरु ग्रंथ साहब की पटर पटर बोलूगा तुम आ जाओ पेश हो जाओ भी वह झूठ बोलता वा आ सारिया गल। अज कि विक्रमजीत सिंह कोई जवाब दो भी उत करके सारा कुछ होया वो तो आया ही नहीं कितने हूँ कोई वो वीडियो कोई फोटो कोई लिखित वो कोई गल कोई बात कोई दसो जिद करके झगड़ा वो कितने आ। फिर सारा कुछ करके तुम अजनाले घटना हो गई फिर तुम ड्रामा किया झूठा भुख हड़ताल का वो हो गया फिर तुम वोटा लड़न लग गए तो वोटा पहली गल तुम ये गल कही कि मैं वोटा कद नहीं लड़ूंगा तुम लिखती तो बोल के ये दोवें चीज़ा दर्ज आ कई कई बार क्या तुम तो खालिस्तान करके किसने सपोर्ट की तू वोटा लड़न करके नहीं की जे लड़दियाँ फिर पहलों दस दें वोटा लड़दियाँ वैसे होर धिर भी लड़दियाँ सिखा दियाँ तुम कह के लड़ते पहलों पहले तो ड्रामे किते लिखती भी कि असी डेमोक्रेसी करके अं इस वो नहीं करनी फिर तुम यूटर्न मार लिया भी संगत ने बड़ा दबाव बनाता इस करके अं वोटा लड़न लगे हाँ तो संगत कि राष्ट्रीय सिख संगत वाली संगत आ कि वह सिख संगत आ जिस तक सानू पता भी राष्ट्रीय सिख संगत वाली RSS ही आ जी तेन वोटा लड़ा दबाव बनाया जिन्होंने फिर तीन क्या वोटा ही लड़ रहे हैं ये टैक्टिस है साडा कि असी बाहर आने वास्ते ये वोटा लड़न लगे हाँ उदा साडा कोई दिलचस्पी नहीं जिन्होंने पता अजे भी इन्हें लिखता जड़िया वा वो पईया वा भी असी सिर्फ टैक्टिस के तौर पर वोटा लड़न लगे हाँ उदा ही वोटा यकीन नहीं करते ना ही वोटा लड़दियाँ तो जे अदो टैक्टिस साडा फेल हो गया जी तक अमृतपाल जी बाहर नहीं आया हुण दी अगलियां जड़ियां वा वो ऐलान कर दिता वोटा का तो श्रोमणी कमेटी वोटा भी लड़ना चाहते हो तुम 2027 भी आना चाहते हो हूँ हूँ की हूँ टैक्टिस आ कि हूँ तुहाडा यकीन आ कि कोई तुम फायदा हूँ की लैना वो भी हूँ दस दियो तुम हूँ संगत दबाव बना रही है कि नहीं बना रही तो संगत बैठी कितने आप मिल ली उन्होंने फिर तुम क्या कि इन्होंने माता जी ने कहा कि मेरा मुंडा नहीं वोटा लड़ना चाहता वो तो यकीन नहीं करता कि बाकी सिखा करके लड़ रहे हैं जोड़े बाकी सिख बनते अंदर तो बाकी सिख ये सहमत ही नहीं आना वेरवे भी सांझे कर दूँ ये सहमत नहीं आ। फिर जिनी वार ये पिता जी को सवाल पूछता वो मीडिया उन्नी बार ये पिता जी कहते हैं सानू तो वेखो जी खालिस्तान का लफ्ज वरतते वो मीडिया वाले ये को कहे सू खालसा राज चाहिए महाराजा रणजीत सिंह वर्गा राज चाहिए वो दसो कि महाराजा रणजीत सिंह का राज ये इंडिया के राज के अंडर ही या किसी होर राज के अधीन ही वो अपना एक राज ही ये कहें भी उसे सारे मानस की जात सब एक के पछाण वाली गल होगी किसी जात पर धक्का नहीं होगा सिखा ने पहले धक्का किया तो भारत के अंदर आप लैके तो ये साडा ही दरबार साहब हमला होने तो बाद अधिकार की लड़ाई लड़नी फिर लफ्ज वेखो कि वरत रहे ये आम लोगों की पार्टी बनानी है सिख लफ्ज भी गायब करता खालिस्तान लफ्ज भी गायब करता जे खालिस्तान लफ्ज किसी ने सुनिया तो साढ़े कन्नी भी पा दौ माता जी ने शरेआम खालिस्तान की विरोधता की कि मेरा मुंडा हूँ खालिस्तान ही नहीं है वह संविधान की सौं खी उन्हें होने का विरोध नहीं करना चाहिए। फिर झूठी जी चिट्ठी कर दी पता नहीं सरचान सिंह ने लिखी आ कि पता नहीं ना लिखी जी वेखो जी अं तो खालसा राज के हिमायती हाँ ए सोचा भी नहीं जा सकता हूँ खालिस्तान लफ्ज ताकि वोकैबलरी जो पूरे गैप हो गया है ना वध अधिकार आ गए खालिस्तान खालसा राज साढ़े इतने वक्रा नहीं पर तुम वेखो भी जी इंटरप्रेट कर जिते लौड़ आ वह लफ्ज वरत रहे हो तो तुम वध अधिकार की गल कर रहे हो बार बार। सो ये मैं संगत को बेनती करना चाहना भी बहुत वड्डी ठगी आ इन्हां तों बचो ये ट्रोल करके धमका के बंदे मरा के चुप नहीं करा सकते ये गुरु का हुक्म है मैं ही सवाल करांगे यही विरोध करांगे रज के ये बंदे ठगी मारी इन्होंने ये BJP RSS दे मुताबक ये काम करते पे आ जिहड़ी भी मेरी गल झूठी है सारिया चो मैनू जरूर दसो मैनू घेरो किते ते मैनू पुछो भी तू आ गल झूठी की आदा की तेरे को तथ्य आ गल्लां साडे को होर भी बहुत आ पर कुछ गल्लां साडे को सबूत पेश नहीं कर सकते या सबूत कई बार नहीं हुंदे वो गल्लां नहीं पेश कीतियां जांदियां बाकी इस तो कई गुणा होर भी अहीं जिहड़ियां चीज़ां लैके आउंदे रहांगे। वाहिगुरू जी का खालसा वाहिगुरू जी की फतेह।